मेरे नाल एडी अड़ी ना पाओ। ਇਹੋ ਜਿਹਾ ਬੰਦਾ ਜਾਣ ਬੁੱਝ ਕੇ ਵੀ ਲੜ ਰਿਹਾ ਹੋਵੇ ਨਾ ਤੇ ਛਡਾਉਣ ਵਾਲਾ ਹਮੇਸ਼ਾ ਅਗਲੇ ਨੂੰ ਕਹੇਗਾ ਇਸ ਮਸਕੀਨ ਨੇ ਤੈਨੂੰ ਕੀ ਕਿਹਾ। ਅਸਲਾਮ ਅਲੈਕੁਮ ਨਾਜ਼ਰੀਨ, ਮੈਂ ਤੁਹਾਡੀ ਆਪਣੀ ਪਿੰਕੀ ਲਾਹੌਰ ਵਾਲੀ ਖੋਏ ਵਾਲੀ ਮਲਾਈ ਵਾਲੀ ਤੇ ਤੀਲਾ ਬਿਲਕੁਲ ਫ੍ਰੀ ਨਾਜ਼ਰੀਨ। ਦਰਸਲ ਗੱਲ ਇਹ ਹੈਗੀ ਹੈ ਕਿ ਅੱਜ ਮੈਂ ਮਹਿਫਲ ਥੀਏਟਰ ਦੇ ਵਿੱਚ ਮੌਜੂਦ ਹਾਂ ਅਤੇ ਮੈਂ ਤੁਹਾਨੂੰ ਵਹਾਵਾਂਗੀ ਕਿ ਥੀਏਟਰ ਦੇ ਪਿੱਛੇ ਫਨਕਾਰ ਕੀ ਕਰਦੇ ਨੇ ਅਤੇ ਅਚਾਨਕ ਹੀ ਵਹਾਵਾਂਗੀ। ਜ਼ਰਾ ਮੇਰੇ ਨਾਲ ਆ ਜਾਓ, ड्रामा शुरू होने वाला है। तुसी बाहर बैठे हो, तुसी की साइकिल स्टैंडर नु टोकन लाउंदे हो? ਮੇਰੀ ਐਂਟਰੀ ਹੈ ਕਿ ਮੈਂ ਚਲਾ ਜਾਵਾਂਗਾ, ਮੈਂ ਪਹਿਲਾਂ ਜਾ ਕੇ ਬੰਦਿਆਂ ਨਾਲ ਹੱਥ ਮਿਲਾਵਾਂ। ਨਹੀਂ ਮੈਂ ਹੁੰਦਾ ਹੈ ਨਾ ਕਿ ਤੁਸੀਂ ਬੈਂਕ ਦੇ ਵਿੱਚ ਬਾਬਾ, ਤੁਸੀਂ ਬਾਹਰ ਕਾਰਾਂ ਦੇ ਕੋਲ ਖਲੋਤੇ ਹੋ, ਤੁਸੀਂ ਤੇ ਐਂ ਜਿਵੇਂ ਐ ਪਾਰਕਿੰਗ ਦਾ ਠੇਕਾ ਹੈ ਤੁਹਾਡੇ ਕੋਲ। ਬਾਹਰ ਕਿਹੜਾ ਹਾਈਟ ਪਾਰ ਕੇ ਬੰਦੇ ਗਾਲਾਂ ਕੱਢਣ ਆਏ ਨੇ, ਬਾਹਰ ਵੀ ਫਿਰ ਸਕਣਾ ਮੈਨੂੰ? ਨਹੀਂ ਕੌਣ ਫਿਰਨਾ ਤੇ ਚਾਹੀਦਾ, ਅੱਲਾ ਖੈਰ ਹੀ ਕਰੇ। ਆ ਕੌਣ ਹੈ ਵੇ, ਤੂੰ ਕੌਣ ਹੈ ਵੇ, ਰਾਵੀ ਤੇ ਆ ਚੋਰਾ, ਇਹ ਕੌਣ ਹੈ ਆਸਫ ਸਾਹਿਬ? ਉਹ ਜੋ ਦਰਿਆ ਚੋਂ ਮੱਝਾਂ ਮਰੀਆਂ ਮੱਝਾਂ ਕੱਢਣ ਆਇਆ। पिंकी नू 2 मिंट ना देना, मान इथे बाहर भी तो बह के सिगटा फूकन ही डाय। पिंकी 2 मिंट लगा भी नहीं, तो अद्धा घंटा लग जाना मेरा। अद्धा घंटा की लग जाना, मैं केड़ा इड्डा एंट्री आने यार करो। लो जाओ तुसी एंट्री कर लो आसिफ साहब। फिने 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 नवाज अंजम साहब, नाजरीन नवाज अंजम साहब, तुसी हसबे हाल दे विच इन्हां नूं परफॉर्म करदे आ ते वेख्या होणा। ਨਵਾਜ਼ ਸਾਹਿਬ ਮੈਂ ਜ਼ਰਾ ਚੈੱਕ ਕਰ ਰਹੀ ਸੀ, ਅੱਜ ਫਨਕਾਰ ਸਟੇਜ ਦੇ ਉੱਤੇ ਕੁਛ ਹੋਰ ਹੁੰਦੇ ਨੇ ਅਤੇ ਵਿੰਗ 'ਚ ਕੁਛ ਹੋਰ ਹੁੰਦੇ ਨੇ, ਅੱਜ ਵਿੰਗ ਦੇ ਵਿੱਚ ਤੁਹਾਨੂੰ ਇੰਝ ਬੈਠਿਆਂ ਵੇਖ ਕੇ ਅਤੇ ਮੈਂ ਹੈਰਾਨ ਹੋ ਗਈ। ਦੇਖੋ ਜੀ, ਕੰਮ ਦੀ ਜਗ੍ਹਾ ਚੰਗਾ ਲੱਗਦਾ, ਬਾਹਰ ਤੁਸੀਂ ਜੇ ਬੈਠੇ ਹੋ ਤਾਂ ਉਸੇ ਤਰ੍ਹਾਂ ਤੁਹਾਨੂੰ ਬਹਿਣਾ ਚਾਹੀਦਾ, ਜਦੋਂ ਸਟੇਜ 'ਤੇ ਜਾਓਗੇ ਫਿਰ ਜ਼ਰਾ ਚੌਕਸ ਹੋ ਜਾਏਗਾ। ਬਿਲਕੁਲ ਠੀਕ, ਜ਼ਰਾ ਤੁਸੀਂ ਫਾਸਲਾ ਰੱਖੋ, SOPs ਦਾ ਖਿਆਲ ਕਰੋ ਥੋੜ੍ਹਾ ਜਿਹਾ। ਐਡਾ ਕਿਹੜਾ ਫਾਸਲਾ ਹੈ, ਮੈਂ ਕਿਹੜਾ ਤੁਹਾਡੇ ਨਾਲ ਐ ਵੈਸਪੇ 'ਤੇ ਆਉਣ ਡਈ ਹਾਂ। चल फटे दे उत्ते चढ़ ते मैं गाना लाउना। ਐਵੇਂ ਮੈਂ ਚੈੱਕ ਕਰਨਾ ਇਸਾ ਕਿ ਫਨਕਾਰ ਕਿਵੇਂ ਤਿਆਰ ਹੁੰਦੇ ਨੇ, ਵੇਖ ਵੀ ਨਹੀਂ ਸਕਦੀ।
देख लिया अनाली तुसी देख रहे हो कि ए पूछा दे नाल अपने नक नु पेंट कर रही है फिर थोड़ी देर बाद रेगमल मार के ते टकराई करके ते फिर अगो ते स्टैंड पर करे मैं के मरियम जी देखो कैन सुनो अच्छा दाने खाने ने नाजरीन मरियम खरे पट्टी दाने भी भुन दी मेरी तमन्ना नहीं सी ठुमका लैन दी लेकिन उस्ताद जी तुहाडी ढोलक ने तुहाडे रिदम ने मेरे अंदरों अज ख्वाजा सरा बाहर कढ ही लिया हाय हाय मैं ते एंकर बन के आई सा ते अगो मैं नाची बन गई तेरे अंदर दा बाहर आ गया पिंकी बाहर आ गई हां जी ये सा ना तेरे लक च मुक्की बाहर ना तेरी बुक्की बाहर आ जानी ते कौने मर जाना कैसा टूवल दे बटन वरगा मुंह है दा बाजी मर जा मैं का उस्ताद जी कौने बंटी ਬੰਟੀ ਇਹਦਾ ਮੂੰਹ ਤੇ ਦੇਖੋ ਮੈਂ ਕਹਾਂ ਸਾਜ ਜੀ ਐ ਕਿਉਂ ਮੇਰੇ ਮੂੰਹ 'ਚ ਕੀ ਹੈਗਾ ਅੱਲਾ ਮਾਫੀ ਦੇਵੇ ਉਹ ਮੂੰਹ 'ਚ ਤੁਹਾਡੇ ਆਉਟਾਂ ਨਹੀਂ ਕਰਦੀਆਂ ਆਉਂ ਨਹੀਂ ਪਾਣਾ ਮੂੰਹ ਇਹ ਜੀ ਮਰ ਜਾਣਿਆ ਇਸ ਮੂੰਹ ਨਾਲ ਤੇ ਬੰਦੇ ਨੂੰ ਕਜਾਇਆ ਲਈ ਨਾ ਫਾਉਤ ਹੋ ਜਾਣਾ ਚਾਹੀਦਾ ਤੂੰ ਇਸ ਮੂੰਹ ਨਾਲ ਦੁਨੀਆ ਤੇ ਉੱਤੋਂ ਆਕੜ ਕੇ ਫਿਰਨਦੇ ਆ ਹਾਂ ਇਹ ਆਕੜ ਕੇ ਫਿਰਨਦੇ ਨਾ ਸਰੀਆ ਇਹਦੀ ਜੁਰਤ ਤੋਂ ਸਦਕੇ ਜਾਵਾਂ ਮੈਂ ਕਹਾਂ ਤਾਂ ਜੀ ਇਹਨਾਂ ਦਫਾ ਮਾਰੋ ਇਹਦਾ ਕੋਈ ਨਾ ਸਾਥ ਵੀ ਕੀ ਜ਼ਿੰਦਗੀ ਹੈ ਅੱਜ ਖੋ ਦੋ ਖਵਾਜਾ ਸਰਾ ਤੁਰੇ ਯਾਰ ਇੱਕ ਹੀ ਚੁੱਡੇ ਕੇ ਪਿਆ ਦੂਸਰਾ ਨੂੰ ਕਹਿੰਦੇ ਉੱਠ ਜ਼ਮੀਨ ਮਰਦ ਬਣ ਮਰਦ ਉੱਠ ਜ਼ਮੀਨ ਮਰਦ ਬਣ ਉਸਤਾਦ ਜੀ ਇਹਨੇ ਤੇ ਐਵੇਂ ਭੌਂਕੀ ਜਾਣਾ ਐ ਤੁਸੀਂ ਕੋਈ ਰਿਦਮ ਲਾ ਕੇ ਜ਼ਰਾ ਮੈਨੂੰ ਤੇ ਇੱਥੋਂ ਕੱਢੋ ਜਾ ਤੈਨੂੰ ਲਵੇ ਮੌਲਾ ਜਾ ਅਸਲਾਮ ਅਲੈਕੁਮ ਨਾਜ਼ਰੀਨ ਨੇ ਫਨਕਾਰ ਨੇ ਖਰੇ ਬੱਕਰ ਮੰਡੀ ਦੇ ਵਿੱਚ ਬੱਕਰੇ ਵੀ ਵੇਚਦੇ ਜੇ ਦੇਖੋ ਗੱਲ ਕਰਨ ਡਏ ਨੇ ਕਿ ਵੀ ਅਸੀਂ ਬੱਕਰਾ ਨਾ ਵੇਚਦੇ ਤੇ ਵਾਪਸ ਕਿਵੇਂ ਆਉਂਦੇ ਅਸਲਾਮ ਅਲੈਕੁਮ ਮੈਂ ਬਿਸਮਿਲ੍ਲਾ ਤੁਹਾਡਾ ਨਾਂ ਅਲੀ ਅੰਜਮ ਨਹੀਂ ਹਾਂ ਜੀ ਤੁਸੀਂ ਉਹ ਚੂੜੀਆਂ ਫਿਲਮ ਦੇ ਵਿੱਚ ਨਹੀਂ ਹੈਗੇ ਬਾਬਾ ਅਲੀ ਅੰਜਮ ਜੀ ਮੈਂ ਬਿਸਮਿਲ੍ਲਾ ਕਰਾਂ ਥੋੜ੍ਹਾ ਜਿਹਾ ਨਾਲ ਹੋ ਜਾਓ ਮੈਨੂੰ ਦੱਸੋ ਕੀ ਮਸਲਾ ਕੀ ਹੈਗਾ ਤੁਹਾਡਾ ਤਿੰਨਾਂ ਦੀ ਸੀਟ ਪੂਰੀ ਹੋ ਗਈ देखो इंसान मूह ही नहीं है लगता ट्रैक वाला बुढ़ा होया इधर वेखो तो सही मूह तो वेखो भाजी वेख लो देखो वेखो तो सही जरासिक पार दा ना सांडू लगन दे मेरी गल सुनो ज्यादा तारीफा करने की कोई जरूरत नहीं
ਤਰੀਫਾਂ ਕਿਹੜੀਆਂ ਮੈਂ ਤੁਹਾਡੀਆਂ ਕੀਤੀਆਂ ਨੇ? ਮੈਂ ਅਲੀ ਅੰਜਮ ਸਾਹਿਬ, ਵੇਖੋ ਤੁਹਾਡੀ ਚੂੜੀਆਂ ਫਿਲਮ ਵੇਖੀ ਹੈ ਤੇ ਤੁਸੀਂ ਅੱਗੋਂ ਸਾਨੂੰ ਹੁਜਤਾ ਕਰਨ ਦਾ ਭਾਗਾਂ ਵਾਲੇ ਹੋ। ਹਾਂਜੀ, ਕੀ ਤੁਸੀਂ ਇੱਕ ਵਾਰੀ ਫਿਰ ਕਹਿ ਦਿਓ ਜਰਾ, ਚੂੜੀਆਂ ਦੀ ਯਾਦ ਤਾਜ਼ਾ ਹੋ ਜਾਏ ਕਿ ਕੀ ਤੁਸੀਂ ਕਿਹਾ ਸੀ ਮਾਨ? ਭਾਗਾਂ ਵਾਲਿਓ ਨਾਮ ਜਪੋ ਮੌਲਾ, ਨਾਮ ਨਾਮ ਮੌਲਾ ਨਾਮ। ਭਾਗਾਂ ਵਾਲਿਓ ਨਾਮ ਜਪੋ ਮੌਲਾ, ਨਾਮ ਨਾਮ ਮੌਲਾ ਨਾਮ। ਕਿਆ ਕਹਿੰਦੇ ਅਲੀ ਅੰਜਮ ਸਾਹਿਬ, ਮਾਨ ਨਾਲ ਰੂਹ ਤਾਜ਼ਾ ਕਰ ਦਿੱਤੀ। ਮੈਂ ਬੜੀਆਂ ਬੜੀਆਂ ਔਰਤਾਂ ਵੇਖੀਆਂ ਪਰ ਐਡੀ ਮਜ਼ਬੂਤ ਔਰਤ ਪਹਿਲੀ ਵਾਰੀ ਵੇਖੀ। ਲੈ ਮਜ਼ਬੂਤ ਔਰਤ, ਐਡਾ ਮੁਗਲ ਦਾ ਸਰੀਆ ਮੇਰੇ ਚ ਲੱਗਾ ਏ, ਲੈਂਟਰ ਪਾਇਆ ਏ, ਮਜ਼ਬੂਤ ਔਰਤ। ਮਰਦ ਬਣ ਕੇ ਰਹੋ ਤੁਹਾਡੀ ਕੋਈ ਜ਼ਿੰਦਗੀ ਹੈ? ਨਾ ਤੁਸੀਂ ਘੋੜੀ ਤੇ ਬਹਿ ਸਕਦੇ ਹੋ, ਨਾ ਤੁਸੀਂ ਡੋਲੀ ਚ ਬਹਿ ਸਕਦੇ ਹੋ, ਤੁਸੀਂ ਨਾ ਟੇਕ ਕੇ ਬਹਿ ਸਕਦੇ ਹੋ। ਤੁਸੀਂ ਜਦੋਂ ਬੋਲਦੇ ਹੋ ਨਾ ਤੇ ਤੁਹਾਡਾ ਮੂੰਹ ਇੰਜ ਹੀ ਵੱਟ ਪੈਂਦੇ ਨੇ, ਮੂੰਹ ਜਿਵੇਂ ਕੁਲਾਂ ਦੀ ਦਰੀ ਨੀ ਇਕੱਠੀ ਹੋ ਰਹੀ ਹੁੰਦੀ। ਤੇ ਵਿਸ਼ਾ ਕੇ ਕੁੱਲ ਕਰਵਾਓ ਫਿਰ ਅੱਜ।